ਅੱਜ ਵਿਸ਼ਵਕਰਮਾ ਡੇ ਦਾ ਜਿਹੜਾ ਵਾ ਤਿਉਹਾਰ ਆ ਬੜੇ ਪੰਜਾਬ ਦੇ ਵਿੱਚ ਸਾਰੇ ਕਿਤੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ। ਤੁਸੀਂ ਕਪੂਰਥਲਾ ਦੇ ਸ਼ਾਲਾਮਾਰ ਬਾਗ ਵਿੱਚ ਆਏ ਹੋ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ? ਇਹ ਮੇਰਾ ਚੌਥਾ ਪ੍ਰੋਗਰਾਮ ਹੈ। ਪਹਿਲਾਂ ਮੈਂ ਫਗਵਾੜੇ ਵਿਸ਼ਵਕਰਮਾ ਮੰਦਿਰ ਉੱਥੇ ਗਿਆ, ਉੱਥੇ ਕਰੀਬ ਕਰੀਬ ਇੱਕ ਘੰਟਾ ਬਹਿ ਕੇ ਆਇਆ ਅਤੇ ਉੱਥੇ ਵਧਾਈਆਂ ਦੇ ਕੇ ਆਇਆ। ਔਰ ਬਾਬਾ ਵਿਸ਼ਵਕਰਮਾ ਜੀ ਜਿਨ੍ਹਾਂ ਦੀ ਮਾਨਤਾ ਸਾਰੇ ਹਿੰਦੁਸਤਾਨ 'ਚ ਬੜੀ ਆ, ਸਾਡੇ ਇੰਜੀਨੀਅਰਿੰਗ ਵਾਲੇ ਭਗਵਾਨ ਕਹਿ ਲਓ, ਐਂਡ ਜੋ ਕੁਛ ਅੱਜ ਇੰਜੀਨੀਅਰਿੰਗ ਦਾ ਹੋ ਰਿਹਾ ਇਹ ਉੜਿਆ ਹਾਲ ਹੈ। ਇਹ ਰਾਮਗੜੀਆ ਬਰਾਦਰੀ ਦਾ ਸੰਦੀਪ, ਰਾਮਗੜੀਆ ਬਰਾਦਰੀ ਦੀ ਬੜੀ ਵੱਡੀ ਦੇਣ ਆ। ਔਰ ਮੈਂ ਸਮਝਾਂ ਇਹ ਮੁਬਾਰਕ ਦਿਹਾੜਾ, ਇਸ ਮੁਬਾਰਕ ਦਿਹਾੜੇ 'ਤੇ ਸਾਡੇ ਸ਼ਾਲਾਮਾਰ ਬਾਗ ਦੇ ਵਿੱਚ ਹਰ ਸਾਲ ਅਸ਼ਵਨੀ ਪਿੰਕੀ ਜੀ ਪ੍ਰੋਗਰਾਮ ਕਰਾਉਂਦੇ ਆ। ਇਸੇ ਤਰ੍ਹਾਂ ਸਾਡੇ ਹਾਲੇ ਹੌਜਲੇ ਫਾਟਕ ਵੱਲ ਜਾਣਾ ਮੈਂ, ਉੱਥੇ ਵੀ ਪ੍ਰੋਗਰਾਮ ਹੈ, ਠੇਕੇਦਾਰ ਲੋਕ ਇਕੱਠੇ ਹੋ ਕੇ ਕਰਾਉਂਦੇ ਆ ਅਤੇ ਮੈਨੂੰ ਬੁਲਾਉਂਦੇ ਆ ਅਤੇ ਮੈਂ ਇਹਨਾਂ ਦਾ ਬੰਦਾ ਮੈਂ ਆ ਜਾਂਦਾ। ਤੁਸੀਂ ਭਈਆਂ 'ਚ ਕੀ ਕਰ ਰਹੇ ਹੋ? ਕਿਉਂਕਿ ਕੁਛ ਪਿੱਛੇ ਜੇ ਇੱਕ ਸਵਾਲ ਵੀ ਉੱਠਿਆ ਸੀਗਾ ਕੁਛ ਵਿਰੋਧੀ ਪਾਰਟੀ ਵੱਲੋਂ ਕਿ ਜਿਹੜੇ ਭਈਏ ਆ ਉਹ ਬਾਹਰ ਕੱਢ ਦੇਣੇ ਚਾਹੀਦੇ ਆ, ਅਤੇ ਅੱਜ ਤੁਸੀਂ ਭਈਆਂ 'ਚ ਹੋ? ਮੈਂ ਤਾਂ ਖੁਦ ਭਈਆਂ, ਮੈਂ ਯੂਪੀ 'ਚ ਜੰਮਿਆ, ਯੂਪੀ 'ਚ ਪੜ੍ਹਿਆ, 1990 'ਚ ਇੱਥੇ ਆਇਆ। ਭਈਆ ਕੀ ਹੁੰਦਾ, ਸਾਰਾ ਵੱਡਾ ਭਈਆ ਮੈਂ, ਪਹਿਲਾਂ ਮੈਨੂੰ ਕੱਢੋ, ਮੈਨੂੰ ਕੱਢ ਦਿਓ ਮੈਂ ਮੰਨ ਜੂੰਗਾ, ਇਹਨਾਂ ਨੂੰ ਵੀ ਕੱਢ ਦਿਓ। ਉਹ ਇੱਦਾਂ ਨਹੀਂ, ਹਿੰਦੁਸਤਾਨ ਇੱਕ ਸਾਡਾ ਸਾਰਿਆਂ ਦਾ ਸਾਂਝਾ ਮੁਲਕ ਹੈ। ਔਰ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਇਹ ਨਾ ਬੋਲੋ ਕਿ ਪੰਜਾਬੀ ਵੀ ਹਿੰਦੁਸਤਾਨ ਦੇ ਹਰ ਕੋਨੇ 'ਚ ਆ, ਇਹ ਤਾਂ ਇੱਥੇ ਪੰਜਾਬ ਨੂੰ ਬਣਾਉਣ ਲਈ ਆਉਂਦੇ ਆ। ਮੰਨ ਲਓ ਇਹ ਨਾ ਹੋਣ ਫਿਰ ਤੁਸੀਂ ਕਰੋਗੇ ਕੀ? ਆਪਾਂ ਤਾਂ ਡੱਕਾ ਨਹੀਂ ਤੋੜਨਾ ਚਾਹੁੰਦੇ, ਇਹਨਾਂ ਨੂੰ ਕਹਿੰਦੇ ਭਈਏ ਜਾਓ, ਕੋਈ ਨਹੀਂ ਕਹਿ ਸਕਦਾ। ਅੱਛਾ ਰਾਣਾ ਜੀ, ਗੰਨੇ ਦੀ ਬਕਾਇਆ ਰਕਮ ਦੇ ਲਈ ਕਿਸਾਨ ਜਿਹੜੇ ਆ ਡਟੇ ਹੋਏ ਆ ਹੁਣ ਸੀਐਮ ਦੇ ਵਾਸਤੇ ਲੱਗੇ, ਠੀਕ ਹੈ, ਕੀ ਕਹਿਣਾ ਚਾਹੁੰਗੇ? ਗੰਨੇ ਦੀ ਕਿਹੜੀ ਬਕਾਇਆ ਰਕਮ? ਉਹਨਾਂ ਦੀ ਬਕਾਇਆ ਰਕਮ ਜਿਹੜੀ ਰਹਿੰਦੀ ਆ ਉਹ ਸਰਕਾਰ ਤੋਂ ਲੈਣੀ ਹੋਏਗੀ ਨਾ, ਅਤੇ ਉਹਦਾ ਜਵਾਬ ਤਾਂ ਭਗਵੰਤ ਮਾਨ ਜੀ ਦੇਣਗੇ, ਰਾਣਾ ਨਹੀਂ ਦੇ ਸਕਦਾ ਜੀ। ਉਹਦੇ ਬਾਰੇ ਤੁਸੀਂ ਦੇ ਦੇਣਾ ਚਾਹੀਦੇ ਆ ਕਿਸਾਨ ਨੂੰ, ਜਦੋਂ ਵਾਅਦਾ ਕੀਤਾ ਤਾਂ ਦਿਓ। ਠੀਕ ਹੈ ਰਾਣਾ ਜੀ, ਇੱਕ ਹੋਰ ਕਪੂਰਥਲਾ ਦੇ ਵਿੱਚ ਮੈਡੀਕਲ ਕਾਲਜ ਜਿਹੜਾ ਹਜੇ ਤੱਕ ਨਹੀਂ ਬਣਿਆ, ਠੀਕ ਆ, ਕੇਂਦਰ ਸਰਕਾਰ ਦਾ ਇਹ ਕਹਿਣਾ ਵਾ ਕਿ ਸੂਬਾ ਸਰਕਾਰ ਇਹਦੇ ਵਿੱਚ ਅੜਚਨ ਵਗੈਰਾ ਪਾ ਰਹੀ ਹੈ, ਉਹਦੇ ਬਾਰੇ ਕਹਿੰਦੇ? ਬਿਲਕੁਲ ਗਲਤ, ਸੂਬਾ ਸਰਕਾਰ ਕੋਈ ਅੜਚਨ ਨਹੀਂ ਪਾ ਰਹੀ, ਟੈਂਡਰ ਤਾਂ ਹੀ ਲੱਗ ਚੁੱਕੇ ਸੀਗੇ ਅਤੇ ਇਹਨਾਂ ਦੇ ਠੀਕ ਹੈ ਬਦਮਸਗੀ ਹੋਈ, ਪ੍ਰਧਾਨ ਮੰਤਰੀ ਹੁੰਦਾ, ਪ੍ਰਧਾਨ ਮੰਤਰੀ ਦੀ ਸੂਬਾ ਸਰਕਾਰ ਕੋਈ ਅੜਚਨ ਨਹੀਂ ਪਾ ਰਹੀ, ਟੈਂਡਰ ਤਾਂ ਹੀ ਲੱਗ ਚੁੱਕੇ ਸੀਗੇ ਅਤੇ ਇਹਨਾਂ ਦੇ ਠੀਕ ਹੈ ਬਦਮਸਗੀ ਹੋਈ, ਪ੍ਰਧਾਨ ਮੰਤਰੀ ਹੁੰਦਾ, ਪ੍ਰਧਾਨ ਮੰਤਰੀ ਦੀ ਇੱਜ਼ਤ ਹੋਣੀ ਚਾਹੀਦੀ, ਉਹਨਾਂ ਦੇ ਮਨ ਨੂੰ ਠੇਸ ਲੱਗੀ। ਲੇਕਿਨ ਇਹਦਾ ਮਤਲਬ ਇਹ ਨਹੀਂ ਆ ਕਿ ਯਾਰ ਮੁਲਕ ਦੀ ਡਿਵੈਲਪਮੈਂਟ ਰੋਕ ਦਈਏ, ਇਹ ਗਲਤ ਹੋ ਰਿਹਾ। ਰਾਣਾ ਜੀ, ਆਖਰੀ ਸਵਾਲ, ਪੰਜਾਬ ਦਾ ਜਿਹੜਾ ਵਾ ਮਾਹੌਲ ਖਰਾਬ ਕਰਨ ਨੂੰ ਕੁਛ ਲੱਗੇ ਹੋਏ ਆ, ਜਿਸ ਤਰ੍ਹਾਂ ਕਿ ਹੁਣੀ ਹੁਣੀ ਇੱਕ ਐਲਾਨ ਹੋਇਆ ਵਾ ਬਾਬਾ ਰਾਮਦੀਨ ਵੱਲੋਂ ਕਿ ਸੁਨਾਮ ਦੇ ਵਿੱਚ ਡੇਰਾ ਬਣਾਇਆ ਜਾਊਗਾ, ਪਰ ਅੰਮ੍ਰਿਤਪਾਲ ਜਿਹੜਾ ਕਿ ਨਵਾਂ ਜਿਹੜਾ ਜਥੇਬੰਦੀ ਉੱਠੀ ਆ ਉਹਦਾ ਇਹ ਕਹਿਣਾ ਕਿ ਅਸੀਂ ਬਿਲਕੁਲ ਵੀ ਜਿਹੜਾ ਵਾ ਡੇਰਾ ਇੱਥੇ ਨਹੀਂ ਬਣਨ ਦੇਵਾਂਗੇ, ਚਾਹੇ ਇੱਥੇ ਕੁਛ ਵੀ ਕਰਨਾ ਪਵੇ, ਉਹਦੇ ਬਾਰੇ ਕਹੂੰਗੇ? ਦੇਖੋ, ਇਹ ਸਭ ਸਰਕਾਰ ਸੂਬੇ ਦੀ ਜ਼ਿੰਮੇਵਾਰ ਹੈ ਔਰ ਭਾਰਤ ਸਰਕਾਰ ਦੀ ਵੀ ਜ਼ਿੰਮੇਵਾਰੀ ਬਣਦੀ ਆ। ਮੈਨੂੰ ਇਹ ਸਮਝ ਨਹੀਂ ਆ ਰਹੀ ਸਟੋਰੀ, ਲੇਕਿਨ ਲੋਕ ਸਭ ਜਾਣਦੇ ਆ ਕਿ ਕੌਣ ਕਰਾ ਰਿਹਾ, ਕਿਵੇਂ ਕਰਾ ਰਿਹਾ, ਗਿਣ ਮਿਥ ਕੇ ਪੰਜਾਬ 'ਚ ਮਾਹੌਲ ਖਰਾਬ ਇਹਨਾਂ ਨੇ ਕਰਨਾ। ਇਹ ਇੱਕ ਸਾਜਿਸ਼ ਆ, ਉਹ ਸਾਜਿਸ਼ ਸਾਡੇ ਹਿੰਦੂ ਵੀਰਾਂ ਨੂੰ, ਕ੍ਰਿਸਚਨ ਵੀਰਾਂ ਨੂੰ, ਸਿੱਖ ਵੀਰਾਂ ਨੂੰ, ਕਿਸੇ ਵੀ ਜਾਤ ਪਾਤ ਧਰਮ ਚਾਹੇ ਮੇਰੇ ਵਰਗੇ ਭਈਏ ਆ ਉਹਨਾਂ ਨੂੰ ਇਹ ਸਮਝਣੀ ਚਾਹੀਦੀ ਆ। ਸਿਆਸੀ ਚਾਲਾਂ ਔਰ ਸਿਆਸੀ ਚਾਲਾਂ ਜਿਹੜੀਆਂ ਚੱਲ ਰਹੇ ਨੇ ਇਹ ਗਲਤ ਚੱਲ ਰਹੇ ਨੇ। उधर जाके बोलो कि भाई इतना रेट बजरी और रेते का हो गया, 1,00,000 रुपए का टिकर हो गया 1,00,000 का, लोग मर रहे हैं, काम चल नहीं रहे, बेरोजगारी बढ़ रही है, मिस्त्रियों के रेता नहीं मिलने से, बजरी नहीं मिलने से दिहाड़ी बढ़ रही है।
आज हम पवित्र पवित्र दिहाड़े पे सब लोग इकट्ठे हुए हैं। तो मैं किसी पार्टी का नाम नहीं लेना चाहता, लेकिन मैं मुर्दाबाद करवा देनी थी, लेकिन आज नहीं करूँगा। आज तो मैं सबकी जय जयकार करनी है, ठीक है। 4 महीने से लोगों के काम बंद पड़े हैं, अरे 4 महीने से लोगों के काम बंद पड़े हैं। कोई सड़क नहीं बन रही, कोई कमेटी का काम नहीं हो रहा, कोई गांव में गांव का विकास नहीं हो रहा, सब काम ठप। कोठी बन नहीं रही, रेता आ नहीं रहा, बजरी आ नहीं रही, कहाँ जाएंगे लोग? यहीं रहोगे, यहीं रहोगे बेटा, भगाएंगे।